पंजाब च झोने दी होण वाली खरीद च हुई देरी दे करके जिथे किसानां दे वल्लों कांग्रेसी लीडरां दे घरां दा घिराओ कीता जा रहा है, उत्थे ही विरोधी पार्टियां भी रज के दोनों सरकारां ते वर्दियां विखाई दे रहियां ने। आम आदमी पार्टी पंजाब दे प्रधान भगवंत मान ने खरीद च हुई देरी दे लई केंद्र सरकार दे नाल नाल पंजाब सरकार नूं भी घेरिया है। उन्हां कहा कि केंद्र सरकार तां पहलां ही किसानां दे दर्द नूं नहीं समझ रही, दूजे पासे पंजाब सरकार बस अपनियां कुर्सियां दे लई ही लड़ रही है अते पंजाब दी जनता नूं पूरी तरह भुल चुकी है। नाल ही भगवंत मान ने मुख्यमंत्री चन्नी नूं भी अपील कर दित्ती है। की है वो अपील, तुसीं आप ही सुन लवो। चाहिदा तां रिलैक्सेशन सी मॉइस्चर च कि रिलैक्सेशन दिओ, क्योंकि ताकि छेत तो छेती वो फसल जिहड़ी है वह प्रक्योर हो के उन्हूं भेजा जा सके। जिहड़ा झोना है चावल यह 95% तो ज़्यादा पंजाब चो पूरे देश जांदा है, क्योंकि पंजाबियों की खुराक नहीं हैगा ज़्यादातर, तो पूरे देश की खुराक है ये। तो इन्हों कि पता भी 11 तरीक तक सब कुछ ठीक हो जूगा? इस वक्त ट्रालियां जिहड़ियां ने वह मंडी के आने लग गई, वो लावारस छड़ती, उत्तों की मीह पऊगा या कुछ होगा, तुसी तो बिल्कुल ही तुसी मतलब आपदे हाथ खड़े कर गए FCI कि असीं तो खरीदे ही नहीं। तो पंजाब सरकार कांग्रेस की वो तो दो दो तीन तीन घंटे बाद दिल्ली जाना पैंदा उन्होंने, तो हजे वो तो हजे ये नहीं पता लग रहा कि मंत्री पक्का है कि कच्चा है कि डेपूटेशन पर है किनू हजे पेन मिल गया या कि पेन खोया जाना है, वो तो आपकी कुर्सी की लड़ाई च लगे हुए ने। उन्होंने कोई लेना देना नहीं किसानों नाल। प्रधानमंत्री मिल के आए ने तो की हो गया फिर? फुलों का बुके दिया है उन्होंने, जब तक कोई फैसला करवा के आते उतों, इस पहला कैप्टन साहब वो जिनी बारी हूँ मिले ने अमित शाह या मोदी जी ने, तो जे कि आपके राज के दौरान मिलते शायद आ काले कानून वाला आ दिन ना देखने पैंदे। सो इस वक्त मेरे को रिपोर्टा ने कि 1500 तो 1600 रुपये जोड़ा झोना आ रहा मंडिया चो बिक रहा, जबकि MSP जी सरकारी रेट है 1960 रुपये है। लुट शुरू हो चुकी है। एक पासे प्रधानमंत्री कह रहे MSP जारी रहेगी, तो दूजे पासे MSP देन की बजाय वो डिले कर रहे हैं कि 11 दिन असी हो डिले करा उस तो बाद। हुण मैनू ये दसो इन्हों, क्योंकि ये अफसर ने इस AC कमरे च बैठे रहिंदे है, हर रोज़ हुण त्रेल पैंदी है रात नूं, और त्रेल पैण दा टाइम मतलब जे 9-10 बजे शुरू हुंदी है हर रोज़ वह अद्धा अद्धा घंटा घटी जाऊगी, तो 8 बजे त्रेल पऊगी, ठीक है जी, फिर 7 बजे तो आजू। हुण डिले करके नवी घटूगी या नवी वधूगी? मैं तो रिलैक्सेशन चाहुंदा इहदे च, क्योंकि त्रेल ज्यों ज्यों पई जाऊगी तो फिर नमी बधू बधूगी दाने दे विच नमी। सो इस करके एक पासे आमदन दुगनी करन दीआं गल्लां, ते दूजे पासे फसल खरीदण तों पुत्तां वांगू पाली हुई फसल उहनूं खरीदण तों मुकरना, इह किते ना किते बदलाखोरी दी भावना है। इह दोवें सरकारां जिहड़ियां ने सेंटर दी ते पंजाब दी, जे किते नीयत साफ होवे तां आ दिन ना देखणे पैण। हर रोज़ किते ना किते किसानां दी ते BJP दे लीडरां दी जां होर पार्टियां दे लीडरां दी बहस हुंदी है, झड़प हुंदी है। ओह कहिंदे ने जी पहलां साडे मसले हल कराओ फिर तुसीं अपनियां वोटां दी गल करिओ। हर रोज़ उहनां दी, कल उत्थे झज्जर दे विच दुशंत चौटाला की रैली से रौला पिया, कदे सुखबीर बादल की रैली च डांगा चल दिया ने, पानी दिया कनाला जिहड़ी बाछड़ा मार मारदे ने, उन्हां दी समस्या सुनने की बजाय उल्टा इल्जाम लाई जांदे ने, ये तो किसान नहीं सी, ये तो फलाने सी, ये धिमके सी। कबूतर दे अखां मीचण नाल बिल्ली नहीं भजदी। जे FCI मैं पहलां तो कहिंदा आ रहा, मैं उस कमेटी दे विच भी हैगा, स्टैंडिंग कमेटी है, उहदे विच भी मैं कहा कि तुसीं FCI वाले हो, तुसीं हाथ खड़े कर रहे हो कि असीं झोना खरीदना नहीं हुण,
ਸਾਥੋਂ ਤੁਸੀਂ ਕੰਮ ਲੈ ਲਿਆ ਜਿੰਨਾ ਲੈਣਾ ਸੀ, ਹੁਣ ਸਾਨੂੰ ਤੁਸੀਂ ਮੌਲੇ ਵਰਦ ਵਾਂਗੂ ਪੰਜਾਬ ਨੂੰ ਛੱਡਣ ਲੱਗੇ ਹੋ। ਅਸੀਂ ਝੋਨਾ ਲਾ ਕੇ ਗ੍ਰੀਨ ਰੈਵੋਲਿਊਸ਼ਨ ਰਾਹੀਂ ਧਰਤੀ 'ਚੋਂ ਆਪਣਾ ਪਾਣੀ ਖਤਮ ਕਰ ਲਿਆ। ਇੱਕ ਕਿਲੋ ਚਾਵਲ ਪੈਦਾ ਕਰਨ ਵਾਸਤੇ 3800 ਲੀਟਰ ਪਾਣੀ ਲੱਗਦਾ ਜੀ, ਚਾਂਦੀ ਸਮਝ ਲਓ, ਚਾਂਦੀ ਪਾਣੀ ਨਹੀਂ। ਅੱਜ ਸਾਡਾ ਪਾਣੀ 500, 600, 700 ਫੁੱਟ 'ਤੇ ਚਲਾ ਗਿਆ। ਅਤੇ ਹੁਣ ਤੁਸੀਂ ਕਹਿੰਦੇ ਹੋ ਓਕੇ ਤੁਹਾਡੇ ਤੋਂ ਕੰਮ ਲੈ ਲਿਆ, ਅਸੀਂ ਨਹੀਂ ਖਰੀਦਣੀਆਂ ਫਸਲਾਂ ਤੁਹਾਡੀਆਂ, ਜਿੱਥੇ ਮਰਜ਼ੀ ਜਾਓ। ਕਿੱਥੇ ਜਾਈਏ ਵੀ, ਸਰਕਾਰਾਂ ਤੁਹਾਡੇ ਕੋਲ ਨੇ, ਤੁਸੀਂ ਸਾਡੇ ਜਿਹੜੇ ਨੇ ਉਹ ਚੁਣੇ ਹੋਏ ਨੁਮਾਇੰਦੇ ਹੋ, ਅਤੇ ਤੁਸੀਂ ਫੈਸਲੇ ਲੈਣੇ ਨੇ। ਸਾਨੂੰ ਝੋਨੇ 'ਤੇ ਜੇ ਨਹੀਂ ਖਰੀਦਣੇ, ਝੋਨੇ 'ਤੇ ਕਣਕ ਦੇ ਜਿਹੜੇ ਫਸਲੀ ਗੇੜ 'ਚੋਂ ਕੱਢ ਲਓ, ਦੂਜੀਆਂ ਫਸਲਾਂ 'ਤੇ MSP ਦੇ ਦਿਓ। ਤੁਸੀਂ ਸੂਰਜਮੁਖੀ ਬੀਜ ਲਾਂਗੇ, ਮੱਕੀ ਬੀਜ ਸਕਦਾ ਪੰਜਾਬ ਵਾਲੇ, ਗੰਨਾ ਬੀਜਦੇ ਹਾਂ, ਗੰਨੇ ਦੇ ਪੈਸੇ ਨਹੀਂ ਹਜੇ ਤੱਕ ਮਿਲ ਗਏ। ਆਲੂ ਬੀਜਣੇ ਆ, ਹੁਣ ਜਿਹੜੇ ਆਲੂਆਂ ਵਾਲੇ ਨੇ ਉਹਨਾਂ ਲਈ ਇੱਕ ਇੱਕ ਦਿਨ ਜਿਹੜਾ ਉਹ ਕੀਮਤੀ ਹੈ, ਖਾਸ ਤੌਰ 'ਤੇ ਦੁਆਬੇ ਦੇ ਵਿੱਚ। ਜੇ ਉਹ 11 ਤਰੀਕ ਤੱਕ ਉਹ ਕੀ ਕਰਨਗੇ, ਜਾਂ ਤਾਂ ਕੋਈ ਹੋਊਗਾ, ਚਲੋ ਪੰਜਾਬ 'ਚ 90% ਦੇ ਨੇੜੇ ਤੇੜੇ ਉਹ ਜ਼ਿਮੀਂਦਾਰ ਨੇ ਜਿਨ੍ਹਾਂ ਕੋਲ ਕੋਈ ਸਟੋਰੇਜ ਕਰਨ ਨੂੰ ਜਗ੍ਹਾ ਨਹੀਂ ਹੈਗੀ। ਕੋਈ ਹੋਣਗੇ ਥੋੜ੍ਹੇ ਵੱਡੇ ਜ਼ਿਮੀਂਦਾਰ ਵੀ ਉਹਨਾਂ ਨੇ ਆਪਣੇ ਸਟੋਰਾਂ 'ਚ ਆਪਣੇ ਕਿਤੇ ਸ਼ੈੱਡ ਥੱਲੇ ਜੀ ਝੋਨਾ ਧਰ ਰੱਖ ਲੈਣਗੇ, ਬਾਕੀਆਂ ਦਾ ਕੀ ਕਰੋਗੇ। ਸੋ ਉਹਨਾਂ ਨੂੰ ਮੈਂ ਬੇਨਤੀ ਕਰਦਾ, ਕੁਰਸੀ ਦੀ ਲੜਾਈ ਬਾਅਦ 'ਚ ਲੜ ਲਿਓ। ਇਹ ਆਪਦੀਆਂ ਜਿਹੜੇ ਪ੍ਰਧਾਨਗੀਆਂ ਦੇ ਅਹੁਦੇ, ਇਹ ਬਾਅਦ 'ਚ ਆਪਦੇ ਡਿਸਾਈਡ ਕਰ ਲਿਓ। ਚੰਨੀ ਸਾਹਿਬ ਕਿਰਪਾ ਕਰਕੇ ਹੈਲੀਕਾਪਟਰ ਦੀ ਚਾਬੀ ਜਿਹੜੀ ਹੈ ਉਹ ਆਪਦੇ ਜਿਹੜੇ ਕਿਸੇ ਅਲਮਾਰੀ ਅਲਮੂਰੀ 'ਚ ਰੱਖ ਦਿਓ, ਕਿਉਂਕਿ ਉਹਨੂੰ ਦੂਜੇ ਦਿਨ ਦਿੱਲੀ ਬੁਲਾ ਲੈਂਦੇ ਨੇ। ਉੱਥੋਂ ਬੰਦੇ ਨੇ ਕੀ ਕਰਕੇ ਉਹਦੇ ਨੇ ਫਿਰ ਇੱਧਰ ਨੂੰ ਆ ਜਾਂਦੇ ਨੇ, ਫਿਰ ਰਾਤ ਨੂੰ ਕਹਿੰਦੇ ਦਿੱਲੀ ਆ ਜਾ। ਸੋ ਕਿਸਾਨ ਮਰੀ ਜਾਂਦਾ ਹੈ, ਉਹ ਪਹਿਲਾਂ ਹੀ ਆਪਦੀ ਜਿਹੜੀ ਫਸਲ ਹੈ ਉਹਦੇ ਆਪਦੀਆਂ ਜ਼ਮੀਨਾਂ ਪ੍ਰਤੀ ਉਹ ਚਿੰਤਤ ਸੀ, ਹੁਣ ਉਹਦੀਆਂ ਜਿਹੜੀਆਂ ਆਪਦੀਆਂ ਜ਼ਮੀਨਾਂ 'ਤੇ ਉਗਾਈ ਹੋਈ ਫਸਲ ਹੈ ਉਹ ਵੀ ਜਿਹੜੀ ਹੈ ਉਹ ਜਿਹੜੀ ਹੈ ਜਿਹਨੂੰ ਕਹਿੰਦੇ ਹਾਂ ਕਿ ਆਪਾਂ ਕੌਡੀਆਂ ਦੇ ਭਾਅ ਜਿਹੜੀ ਹੈ ਉਹ ਉਹਨੂੰ ਵੇਚਣ 'ਤੇ ਮਜਬੂਰ ਕਰ ਰਹੇ ਹਾਂ। ਰੰਧਾਵਾ ਨੇ ਕਿਹਾ ਕਿ ਜਿਹੜੀ ਬਾਹਰੋਂ ਜੀਰੀ ਆਊਗੀ ਅਸੀਂ ਉਹਨੂੰ ਆਉਣ ਨਹੀਂ ਦੇਣਾ, SSP 'ਤੇ ਕਾਰਵਾਈ ਕੀਤੀ ਜਾਊਗੀ। ਕੀ ਤੁਸੀਂ ਨਹੀਂ ਸਮਝਦੇ ਵੀ ਬਾਹਰਲੀ ਸਟੇਟਾਂ 'ਚੋਂ ਵੀ ਜੀਰੀ ਆ ਰਹੀ ਹੈ ਅਤੇ ਉਹ MSP ਦੇ ਭਾਅ ਵੇਚੀ ਜਾ ਰਹੀ ਹੈ, ਵੀ ਉਹਦੇ 'ਚ ਵੀ ਸਰਕਾਰਾਂ ਨੂੰ ਨੁਕਸਾਨ ਹੁੰਦਾ ਜੀ? ਬਿਲਕੁਲ ਹੁੰਦਾ। ਇਹ FCI ਦੀ ਰਿਪੋਰਟ ਹੈ ਕਿ ਪੰਜਾਬ ਦਾ ਜਿੰਨਾ ਅੰਦਾਜ਼ਨ ਹੁੰਦਾ ਕਿ ਇੰਨੀ ਇਸ ਵਕਤ ਉਪਜ ਹੋਊਗੀ, ਉਹ ਤੋਂ ਕਿਤੇ ਵੱਧ ਹੋ ਜਾਂਦਾ। ਉਹ ਕਿੱਥੋਂ ਆਉਂਦਾ? ਬਿਹਾਰ ਤੋਂ, UP ਤੋਂ, ਬਾਹਰਲੇ ਰਾਜਾਂ ਤੋਂ। ਉੱਥੋਂ ਕਿਵੇਂ ਹੈ? ਕਿਉਂਕਿ ਉੱਥੇ APMC ਇੱਕ ਐਕਟ ਹੈ ਨਹੀਂ, ਉੱਥੇ MSP ਜਿਹੜੀ ਹੈ ਮੰਡੀਕਰਨ ਹੈ ਨਹੀਂ, ਤਾਂ ਉਹ ਜਿਹੜਾ ਕਿਸਾਨ ਹੈ ਉੱਥੋਂ ਦਾ ਮਜਬੂਰ ਹੈ, ਉੱਥੋਂ 800-900 ਰੁਪਈਆ ਖਰੀਦ ਕੇ ਇੱਥੇ ਲਿਆ ਕੇ ਨਕਲੀ ਕਿਸਾਨਾਂ ਦੇ ਨਾਂ 'ਤੇ ਜਿਹੜੀ ਉਹ ਇੱਥੇ 1960 ਰੁਪਏ 'ਤੇ ਵੇਚਦੇ ਨਹੀਂ ਕਰਦੇ ਜੀ। ਤਾਂ ਕਾਫੀ ਲੰਬੇ ਸਮੇਂ ਤੋਂ ਹੋ ਰਿਹਾ, ਕਈ ਇੰਸਪੈਕਟਰ ਲਗਾ ਲਓ, FCI ਦੇ ਅਫਸਰ ਲਾ ਲਓ, ਜਾਂ ਇੰਨਾ ਪੈਸਾ। ਪਿਛਲੀ ਵਾਰ ਵੀ ਅਸੀਂ ਮੈਂ ਮਾਮਲਾ ਉਠਾਇਆ ਸੀ ਪਾਰਲੀਮੈਂਟ 'ਚ ਕਿ ਸਾਡੀ ਉਪਜ ਤੋਂ ਵੱਧ ਕਿਵੇਂ ਹੋ ਜਾਂਦੀ ਹੈ, ਕਿਉਂਕਿ ਬਾਹਰੋਂ ਆਉਂਦਾ ਉਹ ਬਾਹਰਲਾ ਜਿਹੜਾ ਉਹ ਆਉਂਦਾ ਵੀ ਕਿਵੇਂ ਹੈ? ਟਰੱਕਾਂ ਦੇ ਟਰੱਕ ਆਉਂਦੇ ਨੇ, ਅਤੇ ਹੁਣ ਤਾਂ ਚਲੋ ਕਿਸਾਨ ਜਿਹੜੇ ਨੇ ਉਹ ਚੌਕੀਦਾਰੇ 'ਤੇ ਲਗਭਗ ਬੈਠੇ ਨੇ, ਉਹ ਹਰੇਕ ਬਾਰਡਰ 'ਤੇ ਉਹ ਉੱਥੇ ਉਹੀ ਫੜ ਲੈਂਦੇ ਨੇ। ਇਸ ਤੋਂ ਪਹਿਲਾਂ ਕਿੰਨੇ ਕਰੋੜਾਂ ਰੁਪਏ ਦਾ ਘਪਲਾ ਹੋਇਆ ਹੋਊਗਾ? ਮੈਂ ਉਸੇ ਕਰਕੇ ਬੈਠੇ ਨਹੀਂ, ਅਸੀਂ ਤਾਂ ਪੰਜਾਬ ਸਰਕਾਰ ਤੋਂ ਅਤੇ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਤੁਸੀਂ ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਕਿਸਾਨਾਂ ਦੇ ਰਖਵਾਲੇ ਹਾਂ, ਅਸੀਂ ਜਿਹੜੇ ਆਮਦਨਾਂ ਦੁੱਗਣੀਆਂ ਕਰਾਂਗੇ, ਆਹ ਕਰਾਂਗੇ, ਉਹ ਕਰਾਂਗੇ, ਅਤੇ ਦੂਜੇ ਪਾਸੇ ਤੁਸੀਂ ਉਹਨਾਂ ਦੀ ਪੱਕੀ ਪਕਾਈ ਫਸਲ ਨੂੰ ਕੌਡੀਆਂ ਦੇ ਭਾਅ ਉਹਨਾਂ ਨੂੰ ਇੱਦਾਂ ਸੁੱਟਣ 'ਤੇ ਮਜਬੂਰ ਕਰ ਰਹੇ ਹਾਂ। ਜਿਸ ਤਰ੍ਹਾਂ ਇਹ ਜਿਹੜੀ ਖਰੀਦ ਦਾ ਸਮਾਂ ਦਾ ਡੇਟ ਦਿੱਤਾ 11 ਤਰੀਕ ਦਿੱਤੀ ਹੈ ਜੀ, ਤਾਂ ਲੱਗਦਾ ਕੇਂਦਰ ਸਰਕਾਰ ਨੇ ਜਾਣ ਬੁੱਝ ਕੇ ਕੀਤਾ ਗਿਆ ਕਿਸਾਨਾਂ ਨੂੰ ਪਰੇਸ਼ਾਨ ਕਰਨ ਵਾਸਤੇ, ਬਦਲਾ ਖੋਰੀ ਵੀ। ਤੁਸੀਂ ਜਿਹੜਾ ਤੁਹਾਡਾ ਅੰਦੋਲਨ ਹੈ ਪੂਰੀ ਦੁਨੀਆ 'ਚ ਉਹ ਅੰਦੋਲਨ ਦੀਆਂ ਧੁੰਮਾਂ ਨੇ, ਅਮਰੀਕਾ ਗਏ ਸੀ ਹੁਣ ਮੋਦੀ ਸਾਹਿਬ, ਉੱਥੇ ਵੀ ਉਹਨਾਂ ਦਾ ਵਿਰੋਧ ਹੋਇਆ ਡੱਟ ਕੇ ਇਸੇ ਗੱਲੋਂ ਕਿ ਤੁਸੀਂ ਜਿਹੜੇ ਨੇ ਆਪਣੇ ਕਿਸਾਨਾਂ ਦਾ ਹਾਲ ਨਹੀਂ ਪੁੱਛਦੇ। ਸੋ ਇਸ ਕਰਕੇ ਉਹ ਕਹਿੰਦੇ ਜੇ ਤੁਸੀਂ ਇਸ ਤੋਂ ਪਹਿਲਾਂ ਰੂਰਲ ਡਿਵੈਲਪਮੈਂਟ ਫੰਡ ਬੰਦ ਕਰਕੇ ਬਦਲਾ ਲਿਆ ਸੀ। ਸੋ ਜਦੋਂ ਸਰਕਾਰ ਜਿਹੜੀ ਉਹ ਆਪਣੇ ਨਾਗਰਿਕਾਂ ਤੋਂ ਹੀ ਬਦਲਾਖੋਰੀ ਦੀ ਭਾਵਨਾ 'ਤੇ ਆ ਜਾਵੇ, ਫਿਰ ਆਪਾਂ ਕੀ ਉਮੀਦ ਕਰ ਸਕਦੇ ਹਾਂ? ਇਹ ਬਿਲਕੁਲ ਇਹ ਜਿਹੜਾ ਨਾਦਰਸ਼ਾਹੀ ਫਰਮਾਨ ਨੇ, ਇਹ ਬਦਲਾਖੋਰੀ ਦੀ ਭਾਵਨਾ, ਇਹ ਬਿਲਕੁਲ ਇਹਦੀ ਸਖਤ ਨਿੰਦਾ ਕਰਦੇ। ਆਮ ਆਦਮੀ ਪਾਰਟੀ ਵੀ ਇਸ ਗੱਲ ਨੂੰ ਲੈ ਕੇ ਕੋਈ ਪ੍ਰਦਰਸ਼ਨ ਕਰੂਗੀ ਜੇਕਰ ਕੇਂਦਰ ਸਰਕਾਰ ਹਲੇ ਵੀ ਨਹੀਂ ਮੰਗਵਾਉਂਦੀ? ਤੁਸੀਂ ਕਹਿ ਰਹੇ ਹੋ ਕਿ ਕਿਸਾਨ ਸੜਕਾਂ ਤੇ ਪਹਿਲਾਂ ਹੀ ਆ ਗਏ ਨੇ, ਸੜਕਾਂ ਦੇ ਨੇ ਕਿ ਆਮ ਆਦਮੀ ਪਾਰਟੀ ਕੀ ਕਰੂਗੀ? ਅਸੀਂ ਦੇਖੋ, ਅਸੀਂ ਕੱਲ ਦੇ ਅਸੀਂ ਜਦੋਂ ਕੱਲ ਦਾ ਫਰਮਾਨ ਆਇਆ, ਇਹ ਕੱਲ ਦੇ ਅਸੀਂ ਇਹ ਮੰਗ ਕਰ ਰਹੇ ਹਾਂ, ਅਤੇ ਜੇ ਹੁਣ ਸਾਨੂੰ ਰਾਜਪਾਲ ਕੋਲ ਜਾਣਾ ਪਿਆ, ਸਾਨੂੰ ਵਿਧਾਨ ਸਭਾ ਦਾ ਸੈਸ਼ਨ ਬੁਲਾਉਣਾ ਚਾਹੀਦਾ। ਮੈਂ ਤਾਂ ਕਹਿੰਦਾ ਚੰਨੀ ਸਾਹਿਬ, ਵਿਧਾਨ ਸਭਾ ਸੈਸ਼ਨ ਬੁਲਾ ਕੇ
ਤੁਸੀਂ ਤਾਂ ਕਹਿੰਦੇ ਹੋ ਕਿ ਆਮ ਹੁਣ ਜਿਹੜੀ ਸਰਕਾਰ ਹੈ ਉਹ ਆਮ ਲੋਕਾਂ ਦੀ ਸਰਕਾਰ ਹੈ ਅਤੇ ਆਮ ਲੋਕ ਦੇਖੋ ਨਾ ਮੰਡੀਆਂ 'ਚ ਕਿਵੇਂ ਰੁੜਦੇ ਨੇ, ਤੁਸੀਂ ਤਾਂ ਆਪ ਕਹਿੰਦੇ ਹੋ ਕਿ ਮੈਂ ਆਮ ਘਰਾਂ 'ਚੋਂ ਉੱਠ ਕੇ ਆਇਆ ਹੋਇਆ, ਤਾਂ ਵਿਧਾਨ ਸਭਾ ਸੈਸ਼ਨ ਬੁਲਾ ਕੇ ਅਤੇ ਪੰਜਾਬ ਦੀਆਂ ਏਜੰਸੀਆਂ ਕਿੱਧਰ ਗਈਆਂ, ਪੰਜਾਬ ਦੀਆਂ ਏਜੰਸੀਆਂ ਵੀ ਨਹੀਂ ਖਰੀਦ ਰਹੀਆਂ, ਪਨਸਪ ਮਾਰਕਫੈਡ ਹਾਂਜੀ, ਤਾਂ ਪੰਜਾਬ ਦੀਆਂ ਏਜੰਸੀਆਂ ਵੀ ਉੱਥੋਂ ਗਾਇਬ ਨੇ, ਮੰਡੀ ਤਾਂ ਛੱਡ ਕੇ ਭੱਜ ਗਏ। ਮਤਲਬ ਇਹ ਲਾ ਲਓ ਵੀ ਜਿਹੜੇ ਕਾਨੂੰਨ ਲਾਗੂ ਜਦੋਂ ਹੋ ਗਏ ਤਾਂ ਆਹ ਹਾਲਤ ਹੋਊਗੀ ਮੰਡੀਆਂ ਦੀ, ਸਰਕਾਰੀ ਮੰਡੀਆਂ ਦੀ ਕੋਈ ਨਹੀਂ ਦਿਖੂਗਾ ਉੱਥੇ। ਨਰਿੰਦਰ ਮੋਦੀ ਨੇ ਮੈਗਜ਼ੀਨ ਨੂੰ ਇੱਕ ਇੰਟਰਵਿਊ ਦਿੱਤਾ ਕਿ ਜਿਹੜੀਆਂ ਪਾਰਟੀਆਂ ਹੁਣ ਵਿਰੋਧ ਕਰ ਰਹੀਆਂ ਨੇ ਇਸ ਕਾਨੂੰਨਾਂ ਦਾ, ਪਹਿਲਾਂ ਸ਼ੁਰੂ ਤੋਂ ਸਾਰੀਆਂ ਨੇ ਵਕਾਲਤ ਕੀਤੀ ਹੈ ਕਿ ਹੁਣ ਕਿਸਾਨਾਂ ਦਾ ਰੂਹ ਨੂੰ ਦੇਖਦੇ ਹੋਏ ਸਾਰੀਆਂ ਹੁਣ ਕਿਸਾਨਾਂ ਦੇ ਹੱਕ 'ਚ ਘੁੱਟ ਰਹੀਆਂ ਨੇ, ਤੁਹਾਡੇ 'ਤੇ ਵੀ ਇਲਜ਼ਾਮ ਆ, ਕਾਂਗਰਸ ਦੇ ਉੱਪਰ ਵੀ ਆ ਅਤੇ ਅਕਾਲੀ ਦਲ ਦੇ ਉੱਪਰ। ਅਸੀਂ ਕਿਤੇ ਵਕਾਲਤ ਕੀਤੀ ਹੈ ਜੀ? ਸਾਡੀ ਤਾਂ ਪਾਰਟੀ ਬਣੀ ਨੂੰ 6-7 ਸਾਲ ਹੋਏ ਨੇ, ਉਹ ਤਾਂ ਕਾਂਗਰਸ ਨੂੰ ਕਹਿੰਦੇ ਹੋਣਗੇ ਜਾਂ ਨਾਂ ਲੈਂਦੇ ਫਿਰ ਕਿਹੜੇ ਕਿਹੜੇ ਸੀਗੇ, ਅਤੇ ਨਾਲੇ ਜੇ ਕੋਈ ਪਾਰਟੀ, ਕਾਂਗਰਸ ਨੇ ਵੀ ਇਹ 2013 ਦੇ ਵਿੱਚ ਮਨਮੋਹਨ ਸਿੰਘ ਹੋਰਾਂ ਦੇ ਉਹਦੇ ਵਿੱਚ ਹੈਗਾ ਸੀਗਾ APMC ਐਕਟ ਖਤਮ ਕਰਨ ਦਾ, ਜੇ ਕੋਈ ਪਾਰਟੀ ਨੇ ਕੋਈ ਗਲਤ ਮੈਨੀਫੈਸਟੋ ਬਣਾ ਲਿਆ ਫਿਰ ਤੁਸੀਂ ਫੋਲੋ ਕਰਨਾ ਉਹਨੂੰ, ਅਤੇ ਤੁਸੀਂ ਠੀਕ ਕਰ ਦਿਓ ਫਿਰ ਇਹ। ਅਤੇ ਤੁਸੀਂ ਵੀ ਤਾਂ ਕਹਿੰਦੇ ਹੁੰਦੇ ਸੀਗੇ FDI ਦੇ ਖਿਲਾਫ ਸੀਗੇ, ਹੁਣ FDI ਲਾਗੂ ਕਰਤੀ, ਅਤੇ ਤੁਸੀਂ ਆਪ ਜਿਹੜੇ ਆਧਾਰ ਕਾਰਡ ਜੇ ਉਹ ਸਾਰੇ ਚੀਜ਼ਾਂ ਦੇ ਤੁਸੀਂ ਖਿਲਾਫ ਸੀ, ਜਿਹੜੀਆਂ ਅੱਜ ਲਾਗੂ ਕਰ ਰੱਖੀਆਂ ਨੇ ਉਹ GST ਦੇ ਖਿਲਾਫ ਸੀ, ਅੱਜ ਲਾਗੂ ਕਰ ਰੱਖੀ ਹੈ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਇਹ ਮੋਦੀ ਸਾਹਿਬ ਜਿਹੜੇ ਨੇ ਇਹ ਤਾਨਾਸ਼ਾਹੀ ਤਰੀਕੇ ਨਾਲ ਦੇਸ਼ ਨੂੰ ਚਲਾ ਰਹੇ ਨੇ, ਹੋਰ ਕੋਈ ਬੰਦਾ ਲੱਭਦਾ ਨਹੀਂ, ਦੋ ਬੰਦੇ ਨੇ ਅਮਿਤ ਸ਼ਾਹ ਅਤੇ ਨਰਿੰਦਰ ਮੋਦੀ, ਅਤੇ ਪਹਿਲਾਂ ਕੈਪਟਨ ਸੀ ਉਹ ਵੀ ਚਲੋ ਇਹਨਾਂ ਦੇ ਨਾਲ ਦਾ ਹੀ ਸੀਗਾ, ਅਤੇ ਹੁਣ ਇਸ ਵਕਤ ਜਿਹੜੀ ਵਕਤ ਦੀ ਲੋੜ ਇਹ ਹੈ ਅੱਜ ਤੋਂ ਹੀ ਇਮੀਡੀਏਟ ਤੁਰੰਤ ਪ੍ਰਭਾਵ ਨਾਲ ਜਿਹੜੀ ਖਰੀਦ ਹੈ ਮੰਡੀਆਂ ਦੇ ਵਿੱਚ ਉਹ ਸ਼ੁਰੂ ਕਰਵਾਈ ਜਾਵੇ, ਤਾਂ ਕਿ ਕਿਸਾਨਾਂ ਦੇ ਜਿਹੜੇ ਪਹਿਲਾਂ ਹੀ ਉਹ ਤਾਂ ਆਲਰੇਡੀ ਵੱਡੇ ਵੱਡੇ ਜ਼ਖਮ ਲਈ ਫਿਰਦੇ ਨੇ, ਉਹਨਾਂ 'ਤੇ ਨਮਕ ਨਾ ਪਾਓ, ਕਿਰਪਾ ਕਰਕੇ ਉਹਨਾਂ ਦੀ ਫਸਲ ਜਿਹੜੀ ਹੈ ਉਹ ਚੱਕ ਕੇ ਉਹ ਅਗਲੀਆਂ ਫਸਲਾਂ ਬੀਜਣ ਵਾਸਤੇ ਰੈਡੀ ਹੋਣ, ਤਾਂ ਕਿ ਉਹਨਾਂ ਨੂੰ ਟਾਈਮ 'ਤੇ ਉਹਨਾਂ ਨੂੰ ਭੁਗਤਾਨ ਹੋਵੇ। ਫਿਰ ਨਾਲ ਹੁਣ ਵਿੱਚ ਫਰਦ ਵਾਲਾ ਪਾਤਾ, ਫਰਦ ਲਿਆਓ, ਹੁਣ ਜਿਹੜੇ NRI ਨੇ ਉਹ ਕਿੱਥੋਂ ਲਿਆਉਣਗੇ ਫਰਦ, ਹੁਣ ਮੈਂ ਕਿੱਥੋਂ ਲਿਆਉਂਗਾ ਮੇਰੇ ਨਾਨੇ ਦੇ ਨਾਂ ਦੀ ਫਰਦ, ਕੀ ਹੈ ਇਹ ਵੀ ਇੱਕ ਕਾਰਨ, ਇਹ ਵੀ ਇੱਕ ਉਹੀ ਇੱਕ ਰੀਜ਼ਨ ਹੈ ਬਸ ਕਿ ਅਸੀਂ ਫਸਲਾਂ ਖਰੀਦਣ ਤੋਂ ਮੁੱਕਰਨਾ।